एकांगी, दूसरा विआह एकांगीकार है सांसिंग सिखो, ठीक है। उस दिन राइटर बारे लिख लिया सी, ठीक है, और स्टोरी भी मैं थोड़ा दस दिती सी कि इधर विच पात्र है निहाल कौर, ठीक है, ओदी नूह है मनजीत, जिन्हों के निहाल कौर हमेशा डरांदी रहती है कि मैं तेरा दूसरा विआह कर देना है, दूसरा विआह कर देना है। पर एंड ते जो दी खुद दी कुड़ी दे नाल ए वाली घटना वापरती है तां ओनू किते ना किते जाके एहसास हुंदा है कि मैं अपनी नूह ते बहुत ज्यादा ज्यादती कर रही सी, तां हुण मैनूं ओह चीज नहीं करनी चाहीदी, ठीक है। सो पात्र मैं लिखे भी हुए ने, ऑलरेडी थोड़ा मैं दसे भी हुए सी, ठीक है। सो लेट स्टार्ट। निहाल कौर, रोज कुरलानी आ बई, रोटी टुक वेले सिर कर लिया कर, पर इस बहू ते दीदे नहीं बढ़ती। दीदे मतलब कि इनू बिल्कुल भी समझ नहीं लगती, देखता सही किड्डे तू पछाड़ आई है, ए हजे सब्जी चीरती फिरदी है। चीरती मतलब हाले सब्जी कटदी रही है। मनजीत, कोई नहीं माँ जी, एडा कुवेला नहीं होया। कुवेला देखो अगेतर आ गया ना, कु दा, ठीक है, कुवेला मतलब हाले तक इन्नी ज्यादा रात नहीं हुई। वेला ही है 10 ही बजे ने, अजे मैं 11 बजे नु रोटी टुक तैयार कर दूं। बापू जी तो 12 बजे तो पहला नहीं खाते रोटी टुक, मतलब मैं किचन का जिन्ना भी काम है वो मैं 12 बजे तो पहला पहला 11 बजे तो पहला पहला वो कहती सी मैं कर दूंगी, ठीक है। ये वन वर्ड क्वेश्चन आंसर्स भी काफी ज्यादा आएंगे, सो तुसी नाल नाल इनू अंडरलाइन करी जायो, ठीक है, कि वो रोटी किन्ने बजे तैयार करना चाहती है, ओदे बापू जी किन्ने बजे रोटी खाना चाहते ने। निहाल कौर, वजे देख देख के ही पैर तर दिए, 10 नहीं बजे हाले, धुप ता देख कित्थे आ चली है। मनजीत, रुत बदल रही है मां जी, सूरज हुण छेती चढ़ जाता है। निहाल कौर, घड़ी ते 11 बजे देखण नूं, पता नहीं कि सिर पा लिया मुंडे दे, असा तां उमरां लंघा लईआं, कदे घड़ी कुड़ी नहीं देखी ते ना सानू ये देखनी आती है, धुप्प दे हिसाब नाल सारे काम कर लईदे। हुण उह कहिंदी है कि जो मैं तुहानूं पहलां दस्सा सी ना कि जिहड़े पुराने बजुर्ग हुंदे ने ओह घड़ियां नहीं देखदे हुंदे सीगे, ओह की करदे सीगे, सिर्फ सूरज नूं देखदे सीगे, सूरज दे दिशा बदलण दे नाल वो टाइम का अंदाजा ला लेंगे, उन्होंने टाइम बिल्कुल सही हुंदा सी, ठीक है। फिर निहाल कौर भी कहती है कि असी कभी भी घड़ियां नहीं देखियां। मनजीत, तुसी भी घड़ी देखनी सीख लो माँ जी। निहाल कौर, हाँ हुण सिखावेंगी मैनू घड़ी देखन, होर भी बहुत कुछ सिखावेंगी। मनजीत, गल नूं हस विच पाउण लई, होर हुण तुहानूं की सीखण की लोड़ है माँ जी, सुख नाल सारा टब्बर तुहाडे अनुसार चलदा है, मतलब तुहाडे अकॉर्डिंगली ही सारा टब्बर जिहड़ा है वो चलता है, एक मैं ही हाँ मत दी हौली हाँ, मत मतलब मैनू ही थोड़ी बहुती अकल दी कमी है, मतलब वो खुद नू कहंदी है, क्योंकि उहदी सास हमेशा उहनू टॉन्टिंग मारदी रहिंदी है। और मनजीत, इत्थों ही तुहानू करैक्टर्स दे पॉइंट्स पता लगने ने, और पॉइंट्स तुसी ही मैनू दसने ने, ठीक है। मनजीत किद्दां दी है, हासे मुंह खोल वाली। निहाल कौर किद्दां दी है, डाढ़ी है, गुस्से वाली है, रो पाउण वाली है। मनजीत उहदी किसी भी गल दा गुस्सा नहीं कर रही। निहाल कौर, अनुसार चलदे टब्बर, तेनू बुरा लगदा है कि मुंडा मेरे कहने विच है, क्यों सिखा लै हुण आ जाऊगा तां। मनजीत, मैं की सिखाउणा है मां जी, मैनू कोई दुख है तुहाडे राज विच, ते फिर मैं कौण आ सिखाण वाली इन्हां पढ़िया लिखिया नूं, उहनां नूं उहनां तों तां दुनिया सिखदी है, क्योंकि उह सरकारी नौकरी कर रहा हुंदा है, ठीक है। निहाल कौर, टिल तां बथेरा लाउनी है, टिल मतलब अपने वल्लों दी तां तूं पूरा जोर ला रहा है अपने पति नूं वस विच करन दा, पर हो नहीं रहा। मेरा पुत्त है नहीं सिटदा मेरी गल, तेरे वल्लों तां कोई कसर नहीं। मनजीत, क्यों मैं की करदी हाँ माँ जी, मैं कोई तुहाडी गल सिटदी हाँ, सिटदी मतलब मैं तुहाडी कोई गल मोड़ी है हाले तक, बई उहनां नूं सुट्टण लई आखां। निहाल कौर, आख लई आजूगा परसों नूं, तिन्ना चौहां दिनां दी बथेरे अशने पशने करदी हाँ। अशने पशने मतलब खेखण वगैरह, कोई अपने वल्लों दी बहुते ज्यादा नखरे करदी पई हाँ कि जदों मुंडा आएगा तो मैं उहनूं अपने वल दा कर लवांगी। मनजीत, मां जी ये भला की गल की तुसी, उहनां नूं ना सोहणी बण के दिखावां तां होर किहनूं दिखावां। हुण उह कहिंदी है कि तूं उहनूं जदों आएगा तां तूं उहनूं सोहणी बण के दिखाएंगी, तो उह कहिंदी कि मेरा पति है, मैं मेरा तां हक बनदा है उहनूं सोहणी करके बण के दिखाउण दा, होर मैं किहदे अगे सोहणी बणा। निहाल कौर, चंगा, जवाब नहीं तूं खुंझदी, जवाबों नहीं तूं खुंझदी मतलब हाजिर जवाब। मनजीत, हाजिर जवाब भी है नाल नाल बेटा, पॉइंट्स लिखी चलो, ठीक है। हाजिर जवाब मतलब कि ओहदे कोल हर एक गल का जवाब है, जवाब हर एक गल का तुरंत देण जाणदी है। गोभी देख किड्डी किड्डी कट्टी है, डंगरां ने खाणी है। मनजीत, नहीं माँ जी, बापू जी बहुत ही छोटी कट्टी हुई पसंद नहीं करदे। तो की पता लगदा है, वो एक
ਇਸਤਰੀ ਸਭਾ ਦੀ ਮੈਂਬਰ ਵੀ ਹੈ ਤੁਹਾਨੂੰ ਮੈਂ ਦੱਸਿਆ ਸੀ ਤੇ ਨਾਲ ਹੀ ਉਹ ਕੀ ਕਰਦੀ ਹੈ ਉਹਨੂੰ ਘਰੇਲੂ ਕੰਮਾਂ ਵਿੱਚ ਵੀ ਉਹ ਰੁਚੀ ਲੈਂਦੀ ਹੈ ਠੀਕ ਹੈ ਇਸ ਲਈ ਉਹ ਹਰ ਇੱਕ ਦੀ ਪਸੰਦ ਦਾ ਖਿਆਲ ਰੱਖਦੀ ਹੈ ਤੇ ਉਹਨੂੰ ਲੱਗਦਾ ਹੈ ਕਿ ਉਹਦੇ ਸਹੁਰਾ ਸਾਹਿਬ ਛੋਟੀ ਛੋਟੀ ਕੱਟੀ ਹੋਈ ਗੋਭੀ ਖਾਂਦੇ ਨੇ ਇਸ ਲਈ ਉਹ ਛੋਟੀ ਛੋਟੀ ਗੋਭੀ ਕੱਟ ਰਹੀ ਹੈ ਨਿਹਾਲ ਕੌਰ ਬਾਪੂ ਜੀ ਇਹ ਕਹਿੰਦੇ ਨੇ ਬਾਪੂ ਜੀ ਉਹ ਕਹਿੰਦੇ ਨੇ ਬਾਪੂ ਜੀ ਕੀ ਕਹੇ ਹੁਣ ਸਿਆਣਾ ਆਦਮੀ ਵੱਡੀ ਕੱਟ ਦਿੰਦੀ ਹੈ ਉਹ ਵੱਡੀ ਵੱਡੀ ਖਾ ਲੈਂਦਾ ਹੈ ਸਾਡੇ ਸਮੇਂ ਤਾਂ ਬਾਪੂ ਜੀ ਵੀ ਬਥੇਰਾ ਚੜ੍ਹਦੇ ਤੋਂ ਚੜ੍ਹਦਾ ਸੀ ਸਾਡੇ ਕੋਲੋਂ ਤਾਂ ਕਿਤੇ ਸਬਜ਼ੀ ਭਾਜੀ ਵਿੱਚ ਨੁਕਸ ਰਹਿ ਜਾਂਦਾ ਸੀ ਤਾਂ ਥਾਲ ਮੱਥੇ ਵਿੱਚ ਮਾਰਦੀ ਸੀ ਅੱਜ ਕੱਲ੍ਹ ਦੀਆਂ ਨੂੰਹਾਂ ਤਾਂ ਸਹੁਰਿਆਂ ਨੂੰ ਵੀ ਡਰਾ ਲੈਂਦੀਆਂ ਨੇ ਮਨਜੀਤ ਮੈਂ ਕਾਹਨੂੰ ਕਿਸੇ ਨੂੰ ਡਰਾਉਣਾ ਮਾਂ ਜੀ ਮੈਂ ਤਾਂ ਤੁਹਾਡੀ ਸਭ ਦੀ ਸੇਵਕ ਹਾਂ ਨਿਹਾਲ ਕੌਰ ਤਾਂ ਹੀ ਸਭ ਕੰਮ ਫੁਰਤੀ ਨਾਲ ਕਰ ਦਿੰਦੀ ਹੈ ਵੱਡੀ ਸੇਵਕ ਹੁਣ ਬਹੁਤੀ ਬਹੁਤੀ ਅੱਗ ਬਾਲ ਕੇ ਕਰ ਲਵੀ ਸਬਜ਼ੀ ਤਿਆਰ ਤੇ ਉਹ ਭਲਾ ਮਾਣਸ ਵੀ ਖਾ ਜਾਓ ਅੱਧ ਰਿੱਝੀ ਉਹ ਕਹਿੰਦੇ ਆ ਕਿ ਫਟਾਫਟ ਅੱਗ ਜਿਹੜੀ ਆ ਤੇਜ਼ ਕਰ ਦੇਵੀ ਤੇ ਤਾਂ ਕਿ ਜਿਹੜੀ ਸਬਜ਼ੀ ਹੈ ਉਹ ਜਲਦੀ ਬਣ ਜਾਵੇ ਮਨਜੀਤ ਨਹੀਂ ਮਾਂ ਜੀ ਬਾਪੂ ਜੀ ਭਾਜੀ ਭਾਜੀ ਮਤਲਬ ਸਬਜ਼ੀ ਬਹੁਤੀ ਰਿੱਝੀ ਪਸੰਦ ਨਹੀਂ ਕਰਦੇ ਖੜਵੀ ਖਾ ਕੇ ਖੁਸ਼ ਨੇ ਖੜਵੀ ਮਤਲਬ ਕਈ ਵਾਰੀ ਆਪਾਂ ਜਦੋਂ ਸਬਜ਼ੀ ਬਣਾਉਣੀ ਨਾ ਆਪਾਂ ਜ਼ਿਆਦਾ ਉਹਨੂੰ ਕੀ ਕਰਦੇ ਹਾਂ ਆਪਾਂ ਕਈ ਵਾਰੀ ਹੁੰਦਾ ਉਹਨੂੰ ਘੋਲ ਲੈਂਦੇ ਹਾਂ ਤੇ ਉਹ ਜਿਹੜੇ ਉਹਦਾ ਸਹੁਰਾ ਸੀ ਮਨਜੀਤ ਦਾ ਉਹ ਖੜਵੀ ਖੜਵੀ ਮਤਲਬ ਕਿ ਗੋਭੀ ਜਿਹੜੀ ਹੈ ਉਹਦੇ ਪੂਰੀ ਉਹਨੂੰ ਸਹੀ ਤਰ੍ਹਾਂ ਥੋੜੀ ਕੱਚੀ ਕੱਚੀ ਖਾਣਾ ਪਸੰਦ ਕਰਦਾ ਸੀ ਬਹੁਤੀ ਜ਼ਿਆਦਾ ਰਿੱਝੀ ਵੀ ਪਸੰਦ ਨਹੀਂ ਸੀ ਕਰਦਾ ਨਿਹਾਲ ਕੌਰ ਚੰਗਾ ਹੋਰ ਮੱਤਾਂ ਨਾ ਦੇ ਮੈਨੂੰ ਮੱਤਾਂ ਮਤਲਬ ਹੋਰ ਮੈਨੂੰ ਸਲਾਹ ਨਾ ਦੇ ਦਿਨ ਵੱਲ ਦੇਖ ਜ਼ਰਾ ਆਪਣੇ ਗਲੋਟਿਆਂ ਵੱਲ ਦੇਖ ਕੇ ਮੈਂ 3 ਗਲੋਟੇ ਲਾ ਲੈ ਸਵੇਰ ਦੇ ਚੌਥਾ ਭਰਿਆ ਹੋਇਆ ਇਹਦੇ ਕੋਲ ਹਾਰ ਸ਼ਿੰਗਾਰ ਹੀ ਮਸਾ ਪੂਰਾ ਹੋਇਆ ਗਲੋਟੇ ਮਤਲਬ ਚਰਖਾ ਸਮਝਦੇ ਹੋ ਨਾ ਚਰਖਾ ਸਪਿਨ ਵੀਲ ਉਹ ਕੱਤ ਰਹੀ ਹੁੰਦੀ ਹੈ ਨਿਹਾਲ ਕੌਰ ਤੇ ਗਲੋਟੇ ਮਤਲਬ ਕਿ ਜਦੋਂ ਉਹ ਪੂਣੀਆਂ ਬਣਾਉਂਦੀ ਆ ਨਾ ਉਦੋਂ ਉਹਨੇ ਕਾਫੀ ਸਾਰੇ ਰੈਡੀ ਕਰ ਲਈਆਂ ਸੀਗੀਆਂ ਸਵੇਰ ਦੀਆਂ ਤੇ ਉਹ ਉਹਨੂੰ ਕਹਿੰਦੀ ਆ ਕਿ ਮੈਂ ਹਲੇ ਤੱਕ 3 ਗਲੋਟੇ ਮੈਂ ਮਤਲਬ ਕਿ 3 ਵਾਰ ਚਰਖਾ ਡਾਹ ਕੇ ਉਹਨੂੰ ਮੈਂ ਪੂਰਾ ਆਪਣਾ ਕੰਮ ਕਰ ਲਿਆ ਤੇ ਤੇਰਾ ਹਲੇ ਤੱਕ ਹਾਰ ਸ਼ਿੰਗਾਰ ਹੀ ਨਹੀਂ ਖਤਮ ਹੋ ਰਿਹਾ ਮਾਂ ਜੀ ਮੈਂ ਜ਼ਰਾ ਪੜ੍ਹਨ ਬੈਠ ਗਈ ਸੀ ਨਾਉਣ ਧੋਣ ਨੂੰ ਤਾਂ ਮੈਂ 15 ਮਿੰਟ ਵੀ ਨਹੀਂ ਲਾਏ ਨਿਹਾਲ ਕੌਰ ਪੜ੍ਹਨ ਗਿਆ ਬੈਠ ਗਈ ਸੀ ਇਹ ਵੀ ਸੀ ਕੰਮ ਮੇਰਾ ਪੜ੍ਹਾ ਦਿੱਤੀ ਹੈ ਮਾਂ ਨੇ 4 ਅੱਖਰ ਤੇ ਦਿਖਾਉਂਦੀ ਹੈ ਸਭ ਨੂੰ ਵਿਦਵਾਨ ਬਣ ਕੇ ਇੱਕ ਗੁਆਂਢਣ ਮਿਲ ਗਈ ਹੈ ਉਹੋ ਜਿਹੀ ਇਹਨੂੰ ਠੀਕ ਹੈ ਹੁਣ ਇੱਥੇ ਉਹ ਗੁਆਂਢਣ ਨੂੰ ਵੀ ਬੁਰਾ ਭਲਾ ਕਹਿੰਦੀ ਰਹਿੰਦੀ ਹੈ ਉਹਦੀ ਸੱਸ ਹਮੇਸ਼ਾ ਕਿ ਉਹੀ ਸ਼ਾਇਦ ਉਹਨੂੰ ਪੁੱਠੀਆਂ ਗੱਲਾਂ ਸਿਖਾਉਂਦੀ ਹੋਵੇਗੀ ਮਨਜੀਤ ਚੁੱਲ੍ਹੇ ਤੇ ਸਬਜ਼ੀ ਰੱਖਦੀ ਹੋਈ ਖੜ ਕੇ ਰੱਬ ਦਾ ਵਾਸਤਾ ਮਾਂ ਜੀ ਗੁਆਂਢਣ ਵਿਚਾਰੀ ਨੂੰ ਕੁਛ ਨਾ ਕਹੋ ਨਿਹਾਲ ਕੌਰ ਕਿਉਂ ਨਾ ਕਹਾਂ ਉਹੀ ਤਾਂ ਪੁੱਠੀਆਂ ਮੱਤਾਂ ਦਿੰਦੀ ਹੈ ਤੈਨੂੰ ਮਨਜੀਤ ਕੁਝ ਖਿੱਚ ਕੇ ਕੀ ਪੁੱਠੀਆਂ ਮੱਤਾਂ ਦਿੰਦੀ ਹੈ ਮੈਨੂੰ ਨਿਹਾਲ ਕੌਰ ਬਣਾ ਲਈਏ ਸਭਾ ਮਾਂ ਵਾਲੀ ਜੱਗ ਜਿੱਤ ਲੋਗੀਆਂ ਸਭਾਵਾਂ ਬਣਾ ਕੇ ਰਾਤ ਬੈਠੀ ਰਹੀ ਹੈ ਅੱਧੀ ਰਾਤ ਤੱਕ ਉਹਦੇ ਕੋਲ ਹੋਰ ਮਿਲ ਗਈਆਂ ਨੇ ਬਥੇਰੀਆਂ ਉਹਦੀ ਚੌਂਕੀ ਭਰਨ ਨੂੰ ਆਖੇ ਮੀਟਣ ਹੁੰਦੀ ਹੈ ਸਾਡੀ ਮੀਟਣ ਮਤਲਬ ਮੀਟਿੰਗ ਠੀਕ ਹੈ ਕਿਉਂਕਿ ਉਹ ਇੱਕ ਪਿੰਡ ਦੀ ਔਰਤ ਹੈ ਤਾਂ ਉਹ ਜਿਹੜੇ ਕੁਛ ਇੰਗਲਿਸ਼ ਦੇ ਵਰਡਸ ਨੇ ਉਹ ਸਹੀ ਤਰ੍ਹਾਂ ਨਾਲ ਨਹੀਂ ਬੋਲ ਸਕਦੀ ਇਸ ਲਈ ਉਹ ਮੀਟਿੰਗ ਨੂੰ ਕੀ ਬੋਲਦੀ ਹੈ ਮੀਟਣ ਮਨਜੀਤ ਅੱਧੀ ਰਾਤ ਕਿਹੜੀ ਮਾਂ ਜੀ 15 ਮਿੰਟਾਂ ਲਈ ਗਈ ਸੀ ਉਹ ਵੀ ਤੁਹਾਥੋਂ ਪੁੱਛ ਕੇ ਹੁਣ ਇਹ ਤੋਂ ਪਤਾ ਲੱਗਦਾ ਹੈ ਕਿ ਮਨਜੀਤ ਆਗਿਆਕਾਰੀ ਨੂੰ ਵੀ ਹੈ ਉਹ ਜੋ ਵੀ ਕਰਦੀ ਹੈ ਆਪਣੀ ਸੱਸ ਨੂੰ ਪੁੱਛ ਕੇ ਕਰਦੀ ਹੈ ਨਿਹਾਲ ਕੌਰ ਹਾਂ ਮੇਰੇ ਤੋਂ ਪੁੱਛ ਕੇ ਮੇਰੇ ਪੁੱਛਣ ਨੂੰ ਤੂੰ ਬਹੁਤ ਉਡੀਕਦੀ ਹੈ ਕਹਿ ਗਈ ਹੋਵੇਗੀ ਜਾਂਦੀ ਜਾਂਦੀ ਮੈਨੂੰ ਪੁੱਛਿਆ ਸੀ ਸਭਾ ਦੀ ਮੈਂਬਰ ਬਣਨ ਲੱਗੀ ਨੇ ਹੋਰ ਨਵਾਂ ਢੰਗ ਕੱਢਿਆ ਇਹਨਾਂ ਨੇ ਖਸਮਾਂ ਨੂੰ ਵੱਸ ਵਿੱਚ ਕਰਨ ਦਾ ਖਸਮ ਮਤਲਬ ਹਸਬੈਂਡ ਨੂੰ ਇਉਂ ਤੂੰ ਮੇਰੇ ਮੁੰਡੇ ਦੇ ਲਾਇਕ ਬਣ ਜਾਵੇਂਗੀ ਲਾਇਕ ਮਤਲਬ ਲਾਇਕ ਕਾਬਿਲ ਬਣ ਜਾਵੇਗੀ ਉਹਦੇ ਸਭਾ ਦੀ ਮੈਂਬਰ ਬਣ ਕੇ ਮਨਜੀਤ ਲਾਇਕ ਨੂੰ ਮੇਰੇ ਵਿੱਚ ਕੀ ਨੁਕਸ ਹੈ ਮੈਂ ਅੰਨੀ ਆ ਕਾਣੀ ਆ ਗੂੰਗੀ ਆ ਜਾਂ ਬੋਲੀ ਆ ਉਹ ਕਹਿੰਦੀ ਮੇਰੇ ਵਿੱਚ ਕੋਈ ਨੁਕਸ ਨਹੀਂ ਹੈ ਤੁਹਾਡੇ ਮੁੰਡੇ ਦੇ ਮੈਂ ਪੂਰੀ ਤਰ੍ਹਾਂ ਨਾਲ ਲਾਇਕ ਹਾਂ ਨਿਹਾਲ ਕੌਰ ਗੂੰਗੀ ਤੈਨੂੰ ਕੌਣ ਬਣਾਉਂਦਾ ਹੈ ਬਥੇਰੀ ਚੱਲਦੀ ਹੈ ਲੁੱਤਰ ਲੁੱਤਰ ਜ਼ੁਬਾਨ ਬਣਾ ਲੈ ਜਿਹੜੀਆਂ ਸਵਾਵਾਂ ਬਣਾਉਣੀਆਂ ਨੇ ਕਰ ਲੈ ਮਨਸੂਬੇ ਗੁਆਂਢਣ ਨਾਲ ਮੇਰੇ ਮੁੰਡੇ ਦੇ ਲਾਇਕ ਨਹੀਂ ਬਣਨ ਲੱਗੀ ਤੂੰ ਮਨਜੀਤ ਮੁੰਡਾ ਤਾਂ ਬਥੇਰਾ ਚੰਗਾ ਮਾਂ ਜੀ ਤੇਰੇ ਹੀ ਲਾਇਕ ਨਹੀਂ ਮੈਂ ਮਤਲਬ ਕਿ ਉਹ ਕਹਿੰਦੀ ਕਿ ਤੁਹਾਡਾ ਮੁੰਡਾ ਤੇ ਬਹੁਤ ਚੰਗਾ ਹੈ ਸ਼ਾਇਦ ਤੁਹਾਨੂੰ ਹੀ ਮੈਂ ਪਸੰਦ ਨਹੀਂ ਆ ਰਹੀ ਨਿਹਾਲ ਕੌਰ ਚੱਲ ਐਵੇਂ ਸਹੀ ਮੈਂ ਹੀ ਕਹਿੰਦੀ ਸਹੀ ਮੁੰਡੇ ਨੂੰ ਵਿਆਹ ਕਰਾਉਣ ਨੂੰ ਦੂਜਾ ਮੇਰਾ ਕੀ ਵੱਗ ਨਾ ਛਿੜਨ ਦੇਵੇਗੀ ਤੂੰ ਵੱਗ ਮਤਲਬ ਉਹ ਕਹਿੰਦੀ ਹੈ ਕਿ ਮੈਨੂੰ ਮੈਂ ਆਪਣੇ ਮੁੰਡੇ ਨੂੰ ਹੁਣ ਉਹਨੂੰ ਦੂਸਰੇ ਵਿਆਹ ਦੀਆਂ ਧਮਕੀਆਂ ਦੇਣਾ ਸ਼ੁਰੂ ਕਰ ਦਿੰਦੀ ਆ ਉਹ ਕਹਿੰਦੀ ਕਿ ਮੈਂ ਮੁੰਡੇ ਨੂੰ ਦੂਸਰੇ ਵਿਆਹ ਲਈ ਮਨਾਉਂਦੀ ਹਾਂ ਤੂੰ ਮੇਰਾ ਕੀ ਵਿਗਾੜ ਲਏਂਗੀ ਨਿਹਾਲ ਕੌਰ ਵਿਹਲੀ ਤਾਂ ਤੂੰ ਹੁਣ ਹੋਣਾ ਚਾਹੁੰਦੀ ਹੈ ਗੁਆਂਢਣ ਵਾਂਗੂ ਉਹਦਾ ਤਾਂ ਲੁਕਿਆ ਹੀ ਫਿਰਦਾ ਦਰ ਬਦਰ ਧੱਕੇ ਖਾਂਦਾ ਆਖੇ ਜੇ ਅਸੀਂ ਲੋਕਾਂ ਦੀ ਸੇਵਾ ਕਰਦੇ ਹਾਂ ਤੇ ਸਾਨੂੰ ਸਰਕਾਰ ਕਰਨ ਨਹੀਂ ਦਿੰਦੀ ਠੀਕ ਹੈ ਹੁਣ ਉਹ ਗੁਆਂਢਣ ਜਿਹੜੀ ਹੈ ਉਹਦੇ ਹਸਬੈਂਡ ਬਾਰੇ ਕਹਿੰਦੀ ਹੈ ਕਿ ਜਿਹੜਾ ਉਹਦਾ ਹਸਬੈਂਡ ਹੈ ਉਹ ਤਾਂ
लोक भलाई का काम करता होएगा, मे बी समाज सेवक होएगा, इतने मैनशन नहीं है, ठीक है। तो वह कहती है कि दर दर धक्के खाता रहता, घर नहीं आता, तो इदा ही उन्हें तेनों बना देना आ। मनजीत, आहो उस बेचारे ने की विगाड़िया किसी का, लोगों के भले की गल ही करता सी कोई। निहाल कौर, इस गलों तो मैं डरती हाँ, मेरे मुंडे को भी कितने अपने अर्गा ना बना ले, अर्गा मतलब वर्गा, और वो नौकरी तुड़ाती होवे। मनजीत, ता ही तुसी दूजी नौ लियाण नू तांगदे हो, किसी थानेदार की धी लियायो माँ जी जिहड़ी नौकरी ना टुटन दे। निहाल कौर, थानेदार दियां धीआं दा घाटा नहीं मेरे मुंडे नू। मनजीत, मैं ही अपने पिता जी नू कहां भेजदी हाँ थानेदारी विच दरखास्त दे देण, तुसी उहनां नू थानेदार बनवा दिओ। निहाल कौर, मखौल करने बथेरे जाणदी है। हुण एक होर करैक्टर उहदा कि वह मखौलिया सुभा की भी है, चार पांच देखो पॉइंट्स मैं थोड़ा दस दते, ठीक है। मनजीत, धुप आ गई है माँ जी तुहाडे चरखे नू, लियाओ मैं तुहाडा चरखा छावे कर दिया। चरखा चुक के छावे करती है निहाल कौर, पीढ़ी चुक के नवे थाओ जा बैठती है। मनजीत गलोटिया पूड़िया का बोहिया चुक के, बोहिया मतलब जिथे उन्हें पूड़िया कत्त कत्त के रखिया हुई सी, क्योंकि कॉटन हुंदा ना, कॉटन कॉटन तो फिर वह चरखा कत्त कत्त के उहदा थ्रैड बनाते हैं, ठीक है। सो वह बोहिया मतलब जिथे उन्हें वह एक कह लो कि टोकरी जी या लुहांडा टाइप जिद उन्हें पूड़िया रखी से चक के परे करती है। निहाल कौर को लिया रखती है तो फिर अंदर वो चले जाती है। निहाल कौर, आ की पांबड़ बाल गई है, मट्ठी कर आ, अग तो आंख जाऊगी सारी सब्जी का। मट्ठी मतलब जिहड़ी अग है उन्होंने गोली करिया, पहला उन्होंने आप कहती है कि तेज अग ते बना ली, हुण जदों सारे पासे धुआं धुआं हो गया फिर उन्होंने कहती है कि तू उन्होंने अग नूं थोड़ा जा स्लो करके आ, तो आंख जाऊगी, तो आंख मतलब सारी सब्जी जिहड़ी है वह सड़ जाऊगी, धुआं उहदे विच पै जाएगा। मनजीत, अंदरों ही आई मां जी आटा छाण लियावा। निहाल कौर, बाहरों बाहर आके छाण लैंदी आटा, छाननी चक्की भरी हुई हुई है इहनू, आप ही अग मट्ठी करदे आ। मनजीत, थाली विच आटा बाहर लिया के निहाल कौर जो हुण मुड़ चरखे उत्ते आ बैठी है दिखाउंदी हुई, बथेरा ही मां जी आटा। निहाल कौर, नी इन्ना आटा किहड़ी दखण दहेल देनी है तूं, मतलब वो कहती है कि इन्ना आटा जिहड़ा तू कढ के लिया ही है तू किसनू देना है, मतलब तू कि लोक सेवा करनी है। मनजीत हसती हुई, कां कुरलांदा माँ जी सवेर दा, खबरे कोई परौना ही आ जाए, ठीक है। मतलब पहला पहला हुंदा सीगा कि जदों कां कुरलांदा है या आटा भुड़क जाता तो उदों इदां मन्निया जाता सीगा कि शायद घर कोई गैसट आना है, तो इसलिए उन्होंने भी लग रहा है, इसलिए उन्हें आटा जड़ा सी थोड़ा जा ज्यादा गुन लिया। निहाल कौर, मेरे पुत ने तो अजे परसों आना, होर केड़ा ही तेरा परौना आने वाला। मनजीत, खबरे मेरा वीर ही आ जाए। निहाल कौर, तेरे वीर ने की करन आना। मनजीत मखौल नाल, भैन नू मिलन नाले पढ़ोइए की खातरदारी लई दो तीन दिन पहला ही हाजिर होना जोगा होना चाहिए, पढ़ोइया उहदा जीजा, ठीक है, जड़ा सुखदेव है वो जीजा लगा, ठीक है, उन्होंने पणोइया बोलते, मतलब कि उन्हें वो कहती है कि उन्हें मनजीत के भरा ने अपने जीजे की सेवा करने लिए दो तीन दिन पहला ही आ जाना है। निहाल कौर, एडा ताब्यादार पणोइए का छोनीओ जाके लिया आवे, ताब्यादार मतलब आग्ञाकार, जे उन्होंने इन्ना ही अपने जीजे की फिक्र है, इन्ना ही वो आग्ञाकारी है, तो उन्होंने छोनी जितों की गड्डी तो उन्हें उतरना है उतों ही क्यों ना ले आवे। मनजीत, लुधियाने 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 ता ही जी जा ई मिलू आउंदिया नू, मैं भी चली जावां नाल लुधियाने तुहाडे पुत्तर नू मिलण मोहरिओ। निहाल कौर, आह लुधियाने जाके मोहरिओ मिलेंगे ता ही सिखाएंगी कुछ, उन्हों लगता है कि जे वह घर आने तो पहला ही उहदे पुत्तर नू मिल लेगी तो शायद मनजीत अपने पति नू बस विच कर लवे या उन्हों कुछ सिखा ही दवे। मनजीत मखौल नाल, घर आया नू तां तुसीं सिखाउण नहीं देना। निहाल कौर, गुआंढन नू भी लै जाई नाल। मनजीत, गुआंढन नाल तुहानू कादी सिद्ध हो गई माँ जी, उस विचारी ने तुहाडा की विगाड़िया। निहाल कौर, मेरा की विगाड़ सकती है, विगाड़े अपने घरदियां दा जां विगाड़ू तेरे अर्गियां मगर लगन वालियां दा। मनजीत, चंगा माँ जी जिवें तुहाडी मर्जी, चौंके विच जाके आटा गुन्नण लग जांदी है। निहाल कौर, नी कढ दिन्नी आ कुछ आटा। मनजीत, माँ जी एक जने जोगा वादू ही चंगा हुंदा है, मतलब वो कहिंदी कि जे एक जी जोगा आटा वादू भी हो गया तो कोई गल नहीं सगो चंगा है। निहाल कौर, आना हो किसी ने तेरे पेक्यां तो,
दसदी नहीं, तू बड़ी मिन्नी है, मिन्नी मतलब बड़ी मीसणी जी है, तू कुछ नहीं दस रही। मनजीत, आहो माँ जी सुखराज ने आना। ठीक है, सुखराज का नाम अंडरलाइन कर लो। उन्हें किसने आना सी घर में, सुखराज ने, पर सुखराज नहीं वो पति खुद आ गया सी। ठीक है, सुखराज है जिहड़ी उन्हें इस्त्री सभा बनाई हुई है ना मनजीत ने, जिहदी वह मैंबर है, ओदी सकत्तर आ वो, जिले की सकत्तर। ठीक है, माँ जी ये साड़ी जिले की सभा की सकत्तर है, सैकटरी है निहाल कौर। ये कितों की है, गुआंढण अर्गी तां नहीं, कोई छुट्टड़, छुट्टड़ मतलब जिन्हों ओदे हसबैंड ने छड्ड दिता होवे। मनजीत, माँ जी गुआंढण ते एनी क्रोपी काहदी है तुहानू। निहाल कौर, आवे ना तेरे वर्गियां नू विगाड़दी है, सभा बणाउंदियां ने इह, की करोगियां तुसीं इस सभा दे नाल, जमीन चो हिस्सा दवाउणगियां इह, अपने प्यो की जमीन चो लिया तां पहलां तूं ही हिस्सा। हुण उह कहिंदी है कि तुसी सभा वालियां करदियां की हो, ठीक है, कि तुसी अपने प्यो की जायदाद का हिस्सा लेना चाहदियां हो। मनजीत, फिर तां नहीं तू अपने पुत का दूजा विआह करवाएंगी मां जी। निहाल कौर, तां इस गल दे सारे पुआड़े ने, मेरे मुंडे का विआह रोकण नू इस्त्री सभा बनाई है। मनजीत, तेरे मुंडे नू खास इजाजत लै देंगे मां जी सभा तो। हुण उहनू हासा मखौल करदी है कि जे तू अपने मुंडे का दूसरा विआह कराना ना, मैं तो स्पैशली तेनू परमिशन लैके दऊंगी कि तेरे मुंडे का दूसरा विआह हो जाए। निहाल कौर, तेरी सभा की इजाजत नाल विआहे होने भला मेरे मुंडे ने। मनजीत, आटा गुन के गिला पौणा दे के जाली विच रखदी है ते निहाल कौर कोल आउंदी है। एक गल की होर मंजूरी दिओ मां जी, आने वाले परौने लिए कोई मिठी चीज बना लवा। हुण उहनू आज्ञाकारी नूं है, इसलिए उहनू पुछदी है कि मैं कुछ मिठा बना लवा। निहाल कौर, नहीं आना किन्ने है तेरे, मेरे मुंहों कुछ होर सुनदी है। मनजीत, लगदे ने कह दे मां जी, कानू रखदी है दिल विच। निहाल कौर, देखिया आपे मेरे मुंह विच गल पाउंदी है, फिर कहूंगी गालां कढ़दी है नी, बड़ी खेखण आ रही है तू। खेखण आ रही मतलब कि बड़ी चलाक, बड़ी नखरे करन वाली। मनजीत, चंगा मां जी, तुसी तां किसे लोट भी रास नहीं आंदे, किसे लोट भी, तुसी तां मतलब किसे पासे भी नहीं मन रहे, अंदर नू चली जांदी है। निहाल कौर, एहे बहू करदी की फिरदी है अपने आप नू, मैनू तां टिचर ही जानदी है, टिच ही जानदी है। टिच मतलब मैनू तां इह कुछ समझती ही नहीं, मैं समझती हाँ मुंडे नाल, मुंडा मेरे नाल राजी है, तां मैनू किसे दी की परवाह है, इहनू इह नहीं पता मुंडा दूजा विआह कराउण तों मैं ही रोकिया होया है, हुण नहीं मैं रोकना, इहदे जिहड़ी कथाओं बुरकी पई है। ठीक है, कहिंदी है कि मैं हुण तक तां मैं मुंडे नूं इहदे करके रोकिया होया सी कि दूसरा विआह ना करा, पर हुण मैं अपने मुंडे नूं जरूर कहांगी कि तू दूसरा विआह करवा लै। मनजीत, अंदरों ही, माँ जी खंड तां मुक चली, परसों तुहाडे पुत ने आउणा ई, बापू जी तों मंगवा लवां। निहाल कौर, आहो मुक्कू ना तो होर की हो, जदों कुणके कर कर खुआएंगी सभा वालियां नूं। कुणके मतलब ओ सभा हुंदी जिहड़ी है उहदे विच मैंबर्स हुंदे ने, ओ जिस तरह करदे आ ना कि आपां थोड़ा जिहा, चलो कि शेयरिंग कर ली, कदी तुसीं थोड़ा जिहा कॉन्ट्रीब्यूशन कर लैंदे ना आपां, कि थोड़ा जिहा कोई इक घरों चाह आ गई, दूसरे घरों कुछ खाण पीण लई आ गया, तो उहनूं कहिंदी है कि कुणके कुणके करके खुआएंगी, मतलब तू अपनियां सभा वालियां नूं खुआंदी रहिंदी है थोड़ा थोड़ा कुछ ना कुछ मिठा। मनजीत, माँ जी वड्डे घर दी है, इह साडी सकत्तर, एवें ना समझ छड्डी। निहाल कौर, होनी है कोई छुट्टड़, वड्डे अफसरां दीआं बहुआं तां इस सभा दीआं मैंबर ही बणनगीआं, होर उहनां नूं कम है कोई। मनजीत, अंदरों थाली विच खंड ते घिओ लै के बाहर आउंदी है। तुहानूं तां सब कोई छुट्टड़ ही लगदा माँ जी, क्यों विचारियां भले घर दीआं नूं बोल कबोल बोलदे हो, मैनूं ही कह लिया करो जो कुछ कहना हुंदा। निहाल कौर, आहो तेरा तो छुट्टड़ होण नूं जी करदा है, मतलब हुण अपनी नूंह नूं टॉन्टिंग मारदी है कि तेरा भी इदां दीआं मैंबर जिहड़ियां सभा दीआं मैंबर हन उहनां दे वांगू तेरा भी दिल करदा है कि तेनूं भी तेरा हसबैंड छड्ड देवे ते तू कल्ली आजाद हो जावें। मनजीत, मेरा तां कोई नहीं करदा जी, तुसी अपने पुत दे दूजे विआह दे डरावे दिंदे रहिंदे हो, पर माँ जी मैं मगरों नहीं लैण वाली, एडी सौखी तुसी करो सही, अपने पुत दा दूजा विआह, मैं तुहाडे दर ते शहीद हो के ना मर जावां, मरण वरत धारनूं गांधी वांगू। ते हुण उह की कहिंदी है कि मैं मरण मौन वरत ना धार लवां, ठीक है, ते मैं गांधी वांगू एक ही जगह ते बैठी रहूंगी, पर तुहाडे मुंडे का दूसरा विआह मैं होण नहीं देना चाहती, पहला
ਪਹਿਲਾਂ ਉਹ ਚਾਹੇ ਮਜ਼ਾਕ 'ਚ ਕਹਿੰਦੀ ਹੈ ਕਿ ਮੈਂ ਤੁਹਾਡੀ ਜਿਹੜੀ ਇਸਤਰੀ ਸਵਾ ਤੋਂ ਤੁਹਾਨੂੰ ਮੈਂ ਇਜਾਜ਼ਤ ਲੈ ਦੇਵਾਂਗੀ, ਪਰ ਉਹ ਇੱਥੋਂ ਇੱਕ ਹੋਰ ਪੁਆਇੰਟ ਨਿਕਲ ਰਿਹਾ ਕਿ ਉਹ ਆਪਣੇ ਪਤੀ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਹੈ, ਠੀਕ ਹੈ, ਪਤੀ ਨਾਲ ਪਿਆਰ ਕਰਨ ਵਾਲੀ, ਰਾਈਟ। ਨਿਹਾਲ ਕੌਰ, ਇਹ ਮਰਨ ਦੇ ਡਰਾਵੇ ਤੂੰ ਖੁਸ਼ੀ ਦੇ, ਤੂੰ ਖੁਸ਼ੀ ਖੁਸ਼ੀ ਇਹ ਮਰਨ ਦੇ ਡਰਾਵੇ ਦੇ। ਮਨਜੀਤ, ਚੌਂਕੇ ਵੱਲ ਨੂੰ ਜਾਂਦੀ ਹੋਈ, ਚੰਗਾ ਬਈ ਫਿਰ ਤਾਂ ਭੁੱਖੇ ਮਰਨਾ ਹੀ ਪੈਣਾ, ਹੁਣ ਤਾਂ ਕੁੜਕੇ ਖਾ ਲਈਏ ਤੇ ਖਵਾ ਲਈਏ ਸਹੇਲੀਆਂ ਨੂੰ। ਨਿਹਾਲ ਕੌਰ, ਚੰਗਾ ਕਰ ਲੈ ਮਨ ਦੀਆਂ ਮਰਜ਼ੀਆਂ, ਆ ਲੈਣ ਦੇ ਮੁੰਡੇ ਨੂੰ, ਮੈਂ ਹੀ ਨਰਮ ਟੱਕਰੀਆਂ ਤੈਨੂੰ, ਹੋਰ ਜੱਟੀਆਂ ਵਰਗੀ ਹੋਵਾਂ ਤਾਂ ਖੰਡ ਕਿਉਂ ਜਿੰਦੇ ਨਾਲ ਆ ਕੇ ਰੱਖਾਂ। ਹੁਣ ਉਹ ਰੋਬ ਵਾਲੀ ਹੈ ਤੇ ਆਪਣੀ ਨੂੰਹ ਤੇ ਰੋਬ ਪਾਉਂਦੀ ਹੈ ਕਿ ਮੈਂ ਜੇ ਬਾਕੀ ਸੱਸਾਂ ਵਾਂਗੂ ਹੋਵਾਂ ਤੇ ਮੈਂ ਕੀ ਕਰਾਂ, ਜਿੱਥੇ ਖੰਡ ਜਾਂ ਘਿਓ ਪਿਆ ਹੋਇਆ ਹੈ ਉਹਨੂੰ ਮੈਂ ਤਾਲਾ ਲਾ ਕੇ ਰੱਖਾਂ। ਠੀਕ ਹੈ, ਜਿਹੜੀਆਂ ਕਈ ਡਾਡੀਆਂ ਹੁੰਦੀਆਂ ਨੇ ਸੱਸਾਂ, ਉਹ ਇੱਦਾਂ ਹੀ ਕਰਦੀਆਂ ਨੇ, ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਦੀ ਨੂੰਹ ਜਿਹੜੀ ਹੈ ਉਹਨਾਂ ਦੀ ਇਜਾਜ਼ਤ ਤੋਂ ਬਿਨਾਂ ਰਸੋਈ ਵਿੱਚੋਂ ਦੀ ਕੋਈ ਚੀਜ਼ ਹੋਰ ਨਾ ਲੈ ਲਵੇ। ਮਨਜੀਤ, ਨਰਮ ਤਾਂ ਮਾਂ ਜੀ ਤੁਸੀਂ ਬੜੇ ਹੋ, ਕੜਾਹ ਨਾਲੋਂ ਵੀ ਕੂਲੇ ਹੋ, ਬਹੁਤ ਜ਼ਿਆਦਾ ਨਰਮ ਅੰਦਰੋਂ ਦੀ। ਨਿਹਾਲ ਕੌਰ, ਚੱਬਰ ਚੱਬਰ ਨਾ ਕਰੀ ਜਾ, ਐਵੇਂ ਬਖੌਲ ਹੀ ਜਾਣ ਲਿਆ ਇੰਨੇ ਮੈਨੂੰ, ਆਉਣ ਦੇ ਤੇਰੀ ਸਕੱਤਰ ਨੂੰ ਖਵਾਓ ਉਹਨੂੰ ਕੜਾਹ, ਗੁੱਤੋ ਫੜ ਕੇ ਬਾਹਰ ਨਾ ਕੱਢ ਦੇਵਾਂ ਦੋਨਾਂ ਨੂੰ, ਬਾਹਰ ਟਾਂਗੇ ਦਾ ਖੜਾਕ ਸੁਣਾਈ ਦਿੰਦਾ ਹੈ। ਮਨਜੀਤ, ਉੱਬਲਦੀ ਚਾਸ ਨੂੰ ਥੱਲੇ ਲਾ ਕੇ ਨੱਸੀ ਜਾਂਦੀ ਹੈ, ਸਕੱਤਰ ਆ ਗਈ ਮਾਂ ਜੀ, ਸਟੇਜ ਤੇ ਪਿੱਛੇ ਚਲੀ ਜਾਂਦੀ ਹੈ। ਨਿਹਾਲ ਕੌਰ, ਨੀ ਕਿੱਧਰ ਨੱਠ ਚੱਲੀ ਹੁਣ, ਦੇਖੋ ਤਾਂ ਸਹੀ, ਐ ਦਗੜ ਦਗੜ ਫਿਰਦੀ ਹੈ ਜਿਵੇਂ ਪੇਕਾ ਘਰ ਹੁੰਦਾ, ਦਗੜ ਦਗੜ ਮਤਲਬ ਏਦਾਂ ਦੌੜੀ ਫਿਰਦੀ ਹੈ ਜਿਸ ਤਰ੍ਹਾਂ ਆਪਣੇ ਇਹ ਪੇਰੈਂਟਸ ਦੇ ਘਰ ਹੋਵੇ। ਠੀਕ ਹੀ ਕੋਈ ਤਕੜੇ ਘਰ ਦੀ ਹੋਣੀ ਹੈ ਜਿਹੜੀ ਟਾਂਗੇ ਤੇ ਆਈ ਹੈ, ਗੁਆਂਢਣ ਅੱਗੀ ਕੰਗਾਲ ਨੇ ਕੀ ਟਾਂਗਾ ਕਰ ਲਿਜਾਣਾ, ਪਰ ਨੌਂ ਧੀ ਨੂੰ ਐਡਾ ਆਪ ਮੁਹਾਰਾ ਨਹੀਂ ਹੋਣਾ ਚਾਹੀਦਾ, ਇੱਕ ਇਹਦੇ ਸਹੁਰੇ ਨੇ ਵੀ ਇਹ ਮਸਤਾ ਦਿੱਤੀ ਘੁੰਡ ਚੁਕਾ ਕੇ, ਹੁਣ ਇਹ ਕਿਸੇ ਤੋਂ ਵੀ ਪੱਲਾ ਨਹੀਂ ਕਰਦੀ, ਬੀਹੀ ਵਿੱਚ ਨੰਗੇ ਮੂੰਹ ਉਗਾੜ ਜਾ ਖੜਦੀ ਹੈ। ਹੁਣ ਉਹ ਕੀ ਕਹਿੰਦੀ ਹੈ ਕਿ ਮਤਲਬ ਕਿਉਂਕਿ ਉਹ ਪੁਰਾਣੇ ਖਿਆਲਾਂ ਦੀ ਹੈ, ਇਹਨੂੰ ਵੀ ਨਾਲ ਹੀ ਪੁਆਇੰਟ ਲਿਖ ਲਓ ਕਿ ਜਿਹੜੀ ਨਿਹਾਲ ਕੌਰ ਹੈ ਉਹ ਪੁਰਾਣੇ ਖਿਆਲਾਂ ਵਾਲੀ ਹੈ। ਠੀਕ ਹੈ, ਉਹ ਇੱਕ ਤਾਂ ਨੂੰਹ ਨੂੰ ਦਬਾ ਕੇ ਰੱਖਣ ਵਿੱਚ ਵਿਸ਼ਵਾਸ ਰੱਖਦੀ ਹੈ, ਇੱਕ ਕਿਉਂਕਿ ਪਹਿਲਾਂ ਹੁੰਦਾ ਸੀਗਾ ਕਿ ਜਿੰਨੀਆਂ ਨੂੰਹਾਂ ਧੀਆਂ ਹੁੰਦੀਆਂ ਸੀਗੀਆਂ ਉਹ ਘੁੰਡ ਕੱਢ ਕੇ ਰੱਖਦੀਆਂ ਹੁੰਦੀਆਂ ਸੀ। ਠੀਕ ਹੈ, ਉਹਨਾਂ ਨੂੰ ਨਹੀਂ ਸੀ ਇਜਾਜ਼ਤ ਕਿ ਇੱਦਾਂ ਮਤਲਬ ਸਹੁਰੇ ਘਰ ਵਿੱਚ ਇੱਧਰ ਉੱਧਰ ਦੌੜਦੇ ਫਿਰਨਾ, ਉਹਨਾਂ ਨੂੰ ਬਿਲਕੁਲ ਨਹੀਂ ਸੀ ਇੱਦਾਂ ਦੀ ਇਜਾਜ਼ਤ ਦਿੱਤੀ ਜਾਂਦੀ। ਤੇ ਹੁਣ ਉਹ ਕਹਿੰਦੀ ਹੈ ਕਿ ਸਹੁਰੇ ਨੇ ਹੀ ਮਸਤਾ ਦਿੱਤੀ ਹੈ, ਮਸਤਾ ਮਤਲਬ ਸਹੁਰੇ ਨੇ ਹੀ ਇਹਨੂੰ ਇਜਾਜ਼ਤ ਦਿੱਤੀ ਹੈ, ਉਹਦਾ ਜਿਹੜਾ ਸਹੁਰਾ ਹੈ ਉਹ ਕਾਫੀ ਚੰਗਾ ਇਨਸਾਨ ਹੈ, ਉਹਨੇ ਹੀ ਆਪਣੀ ਨੂੰਹ ਨੂੰ ਕਿਹਾ ਕਿ ਤੂੰ ਘੁੰਡ ਚੱਕ ਕੇ ਫਿਰ, ਤੇ ਉਹ ਕਹਿੰਦੀ ਹੈ ਕਿ ਏਦਾਂ ਧੀ ਨੂੰਹ ਨੂੰ ਕਰਨਾ ਨਹੀਂ ਚਾਹੀਦਾ। ਬੀਹੀ ਵਿੱਚ ਨੰਗੇ ਮੂੰਹ ਗਾੜ ਜਾ ਖੜਦੀ, ਬੀਹੀ ਮਤਲਬ ਘਰ ਦੇ ਬਾਹਰ, ਬਾਹਰ ਵੀ ਉਹ ਕਹਿੰਦੀ ਹੈ ਕਿ ਉਹਦੀ ਜਿਹੜੀ ਨੂੰਹ ਹੈ ਉਹ ਏਦਾਂ ਹੀ ਬਿਨਾਂ ਸਿਰ ਢੱਕੇ ਬਿਨਾਂ ਘੁੰਡ ਕੱਢੇ ਹੀ ਜਾ ਕੇ ਖੜੀ ਹੋ ਜਾਂਦੀ ਹੈ। ਸਟੇਜ ਦੇ ਪਿੱਛੋਂ ਸੁਖਦੇਵ ਸਿੰਘ ਤੇ ਮਨਜੀਤ ਆਉਂਦੇ ਨੇ, ਇੱਕ ਦੂਜੇ ਦੇ ਹੱਥ ਕੰਘੀ ਪਾਈ, ਨਿਹਾਲ ਕੌਰ ਦੇਖ ਕੇ ਹੱਕੀ ਬੱਕੀ ਰਹਿ ਜਾਂਦਾ, ਮਤਲਬ ਇੱਕ ਦੂਸਰੇ ਦਾ ਹੱਥ ਫੜੀ, ਉਹ ਦੋਨੋਂ ਹਸਬੈਂਡ ਵਾਈਫ ਆਉਂਦੇ ਨੇ। ਹੁਣ ਸੁਖਦੇਵ ਸਿੰਘ ਨਿਹਾਲ ਕੌਰ ਦਾ ਮੁੰਡਾ ਹੈ, ਠੀਕ ਹੈ, ਤੇ ਮਨਜੀਤ ਦਾ ਉਹ ਹਸਬੈਂਡ ਹੈ, ਉਹ ਆ ਜਾਂਦਾ ਹੈ, ਜਦਕਿ ਉਹਨੇ ਆਉਣਾ ਹੁੰਦਾ ਹੈ 2 ਦਿਨਾਂ ਬਾਅਦ। ਠੀਕ ਹੈ, ਸੁਖਦੇਵ, ਮਾਂ ਜੀ ਮੱਥਾ ਟੇਕਦਾ। ਨਿਹਾਲ ਕੌਰ, ਜੁਗ ਜੁਗ ਜੀ, ਪੁੱਤ ਤੂੰ ਤਾਂ ਪਰਸੋਂ ਆਉਣਾ ਸੀ, ਅੱਜ ਕਿਵੇਂ ਆ ਗਿਆ, ਤੂੰ ਤਾਂ ਚੰਗਾ ਹੋਇਆ। ਅੱਗੋਂ ਵੱਧ ਕੇ ਸੁਖਦੇਵ ਦਾ ਸਿਰ ਆਪਣੀ ਹਿੱਕ ਨਾਲ ਲਾਉਂਦੀ ਹੈ, ਮਤਲਬ ਆਪਣੇ ਪੁੱਤਰ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਹੈ। ਉਹ ਕਹਿੰਦੀ ਸੀਗੀ ਕਿ ਤੂੰ ਤਾਂ ਹਲੇ ਪਰਸੋਂ ਆਉਣਾ ਸੀ, 2 ਦਿਨ ਬਾਅਦ ਤੇ ਤੂੰ ਕਿੱਦਾਂ ਆ ਗਿਆ। ਸੁਖਦੇਵ, ਤੈਨੂੰ ਕਿੰਨੇ ਕਿਹਾ ਸੀ ਮਾਂ ਜੀ ਬਈ ਮੈਂ ਪਰਸੋਂ ਆਉਣਾ ਹੈ। ਨਿਹਾਲ ਕੌਰ, ਬੇ ਭਾਈ ਮੁੰਡਿਆ, ਤੇਰੀ ਬਹੂ ਤਾਂ ਬੜੀ ਚਲਾਕ ਹੈ, ਇਸੇ ਖੇਖਣਹਾਰੀ ਨੇ ਮੈਨੂੰ ਦੱਸਿਆ ਸੀ ਬਈ 27 ਤਰੀਕ ਨੂੰ ਆਉਣਾ। ਇਹਨੂੰ ਅੰਡਰਲਾਈਨ ਕਰ ਲਓ, ਸੁਖਦੇਵ ਨੇ ਕਦੋਂ ਆਉਣਾ ਸੀ, 27 ਤਰੀਕ ਨੂੰ। ਮਨਜੀਤ ਮੁਸਕੁਰਾਈ ਜਾ ਰਹੀ ਹੈ। ਸੁਖਦੇਵ, ਪਰ ਮੈਂ ਤਾਂ ਬਾਪੂ ਜੀ ਨੂੰ ਚਿੱਠੀ ਲਿਖੀ ਸੀ, ਉਹਦੇ ਵਿੱਚ ਵੀ 25 ਤਰੀਕ ਹੀ ਲਿਖੀ ਸੀ, 25 ਮਤਲਬ 25 ਤਰੀਕ। ਮਨਜੀਤ, ਸੁਖਦੇਵ ਜੀ, ਬਾਪੂ ਜੀ ਨੇ ਤੇ ਮੈਨੂੰ ਵੀ ਦੱਸਿਆ ਸੀ ਤਾਂ 25 ਤਰੀਕ ਹੀ ਸੀ, 2 ਕੁ ਦਿਨਾਂ ਬਾਅਦ ਇਹ 27 ਕਹਿਣ ਲੱਗ ਪਏ, ਤਾਂ ਮੈਂ ਸਮਝਿਆ ਹੁਣ ਇਹਨਾਂ ਨੂੰ ਇਸੇ ਭੁਲੇਖੇ ਵਿੱਚ ਹੀ ਰਹਿਣ ਦਈਏ, ਕਿਉਂ ਚੰਗਾ ਨਹੀਂ ਹੋਇਆ ਮਾਂ ਜੀ, 2 ਦਿਨ ਪਹਿਲਾਂ ਹੀ ਆ ਗਏ ਸੁਖਦੇਵ ਜੀ। ਨਿਹਾਲ ਕੌਰ, ਚੰਗਾ ਤਾਂ ਹੋਇਆ, ਪਰ ਤੂੰ ਮੁੰਡੇ ਦਾ ਨਾਂ ਉਹ ਕਦੋਂ ਦਾ ਲੈਣ ਲੱਗ ਪਈ, ਠੀਕ ਹੈ, ਹੁਣ ਉਹਨੂੰ ਲੱਗਦਾ ਸੀ ਕਿ ਮੁੰਡੇ ਦਾ ਨਾਮ ਮਤਲਬ ਆਪਣੇ ਹਸਬੈਂਡ ਦਾ ਨਾਮ ਲੈਣਾ ਵੀ ਬਹੁਤ ਵੱਡਾ ਗੁਨਾਹ ਹੈ। ਮਨਜੀਤ, ਇਹਨਾਂ ਨੇ ਆਪ ਹੀ ਲਾਇਆ ਹੈ ਮਾਂ ਜੀ, ਪਿਛਲੀ ਵਾਰੀ ਜਦੋਂ ਛਾਉਣੀ ਰਹੀ, ਛਾਉਣੀ ਮਤਲਬ ਉਹਦੇ ਨਾਲ ਆਪਣੇ ਹਸਬੈਂਡ ਦੇ ਨਾਲ ਰਹੀ ਸੀ ਇਹ, ਤਾਂ ਇਹਨਾਂ ਨੇ ਨਾਓ ਲੈਣ ਲਾ ਲਿਆ। ਹੁਣ ਮਾਂ ਜੀ, ਤੁਹਾਡੇ ਸਾਹਮਣੇ ਲੈਣਾ ਤਾਂ ਨਹੀਂ ਸੀ, ਪਰ ਮੂੰਹ ਤੇ ਚੜਿਆ ਹੋਇਆ ਕਿੱਥੇ ਲੈਂਦਾ। ਨਿਹਾਲ ਕੌਰ, ਕਿਉਂ ਵੀ ਮੁੰਡਿਆ ਕੀ ਕਹਿੰਦੀ ਹੈ। ਸੁਖਦੇਵ, ਨਾਓ ਲੈਣ ਵਿੱਚ ਕੀ ਔਗਣ ਹੈ ਮਾਂ ਜੀ, ਆਪਣੇ ਪਿੰਡ ਦੀ ਰੱਜੀ ਮਿੱਤੇ ਦਾ ਨਾਓ ਲੈਂਦੀ ਹੈ,
ਤੇ ਰੂੜੀ ਤਾਂ ਰਤਨੇ ਨੂੰ ਕਹਿੰਦੀ ਹੀ ਬੋਲਾ ਹੈ। ਠੀਕ ਹੈ, ਹੁਣ ਉਹ ਬਾਕੀ ਐਗਜ਼ਾਮਪਲ ਦਿੰਦਾ ਹੈ ਕਿ ਉਹਨਾਂ ਦੇ ਪਿੰਡ ਵਿੱਚ ਹੀ ਦੋ ਤਿੰਨ ਜਿਹੜੀਆਂ ਲੇਡੀਜ਼ ਨੇ ਉਹ ਆਪਣੇ ਹਸਬੈਂਡ ਦਾ ਨਾਮ ਲੈਂਦੀਆਂ ਨੇ। ਨਿਹਾਲ ਕੌਰ, ਚੰਗੇ ਲੱਭ ਲਈ ਨੇ ਗਵਾਹ, ਨਜ਼ੀਰ ਦੇ ਲਓ। ਨਜ਼ੀਰ ਮਤਲਬ ਹੋਰ ਇਹਨੂੰ ਮੱਤਾ ਦੇਣ ਨੂੰ। ਸੁਖਦੇਵ, ਮਾਂ ਜੀ ਆਦਮੀ ਨੂੰ ਘਰ ਦੀ ਤੀਵੀਂ ਸਰਦਾਰ ਜੀ ਕਹਿੰਦੀ ਬੁਰੀ ਲੱਗਦੀ ਹੈ, ਸਾਨੂੰ ਤਾਂ ਦੁਨੀਆਂ ਦੇ ਕਹਿਣ ਦੇ ਤਾਂ ਕੁਝ ਅਰਥ ਹੋਏ, ਜੇ ਮੈਂ ਇਹਨੂੰ ਸਰਦਾਰ ਜੀ ਕਹਾਂ ਤੇ ਇਹ ਮੈਨੂੰ ਸਰਦਾਰਨੀ ਜੀ ਕਿਹਾ ਕਰੇ। ਮੇਰਾ ਮਿੱਤਰ ਸੋਹਣ ਸਿੰਘ ਆਪਣੀ ਵਹੁਟੀ ਨੂੰ ਸਰਦਾਰਨੀ ਕਹਿੰਦਾ, ਮੈਨੂੰ ਤਾਂ ਹਾਸਾ ਆਉਂਦਾ। ਮਨਜੀਤ, ਚੰਗਾ ਮਾਂ ਜੀ ਤੁਸੀਂ ਇਸ ਝਗੜੇ ਨੂੰ ਨਿਪਟਾਓ, ਮੈਂ ਕੜਾਹ ਬਣਾ ਲਵਾਂ। ਔਲ ਕੇ ਚੌਕੇ ਵੱਲ ਨੂੰ ਜਾਂਦੀ ਹੈ। ਠੀਕ ਹੈ, ਮਤਲਬ ਉਹ ਗੱਲ ਨੂੰ ਇਗਨੋਰ ਕਰਦੀ ਹੋਈ ਰਸੋਈ ਵੱਲ ਵੜ ਜਾਂਦੀ ਹੈ। ਨਿਹਾਲ ਕੌਰ, ਚੰਗਾ ਪਾਈ ਤੁਹਾਡੇ ਨਵੇਂ ਪੋਚ ਦੇ ਨਵੇਂ ਰਾਹ, ਮਤਲਬ ਤੁਹਾਡੀ ਨਵੀਂ ਪੀੜ੍ਹੀ ਹੈ, ਉਹਦੇ ਨਵੀਆਂ ਹੀ ਗੱਲਾਂ ਹਨ, ਨਵੇਂ ਹੀ ਅਸੂਲ ਹਨ। ਮੈਂ ਵੀ ਹੁਣ ਤੇਰੇ ਬਾਪੂ ਜੀ ਦਾ ਨਾਂ ਹੀ ਲੈ ਲਿਆ ਕਰੂੰ। ਮਨਜੀਤ, ਮਾਂ ਜੀ ਦੇਖਿਓ ਕਿਤੇ ਬਾਪੂ ਜੀ ਗੁੱਸਾ ਨਾ ਕਰ ਲਿਓ ਹੋਰ ਕਿਤੇ। ਨਿਹਾਲ ਕੌਰ, ਹੋਰ ਕਿਤੇ ਕੀ, ਵਿਆਹ ਕਰਾ ਲਓ ਦੂਜਾ ਉਹ। ਮਨਜੀਤ, ਸਾਨੂੰ ਕੀ ਪਤਾ ਮਾਂ ਜੀ, ਦੂਜੇ ਵਿਆਹ ਦਾ ਰਿਵਾਜ ਤਾਂ ਤੁਹਾਡੇ ਪਿੰਡ ਹੀ ਹੋਣਾ, ਸਾਡੇ ਪਿੰਡ ਤਾਂ ਕੋਈ ਦੂਜੇ ਵਿਆਹ ਦਾ ਨਾਂ ਨਹੀਂ ਲੈਂਦਾ। ਨਿਹਾਲ ਕੌਰ, ਤੁਹਾਡੇ ਪਿੰਡ ਨਾਂ ਵੀ ਲੈਂਦੀਆਂ ਹੋਣਗੀਆਂ ਤੀਵੀਂ ਆਪਣੇ ਆਦਮੀਆਂ ਦਾ, ਮਤਲਬ ਉਹ ਕਹਿੰਦੇ ਆ ਕਿ ਤੁਹਾਡੇ ਪਿੰਡ ਹੀ ਰਿਵਾਜ ਹੋਏਗਾ ਕਿ ਹਸਬੈਂਡ ਦਾ ਨਾਮ ਲਿਆ ਜਾਂਦਾ ਹੈ, ਜਦਕਿ ਸਾਡੇ ਇੱਥੇ ਹਸਬੈਂਡ ਦਾ ਨਾਮ ਨਹੀਂ ਲਿਆ ਜਾਂਦਾ। ਮਨਜੀਤ, ਤੁਹਾਡੇ ਪਿੰਡ ਨਹੀਂ ਲੈਂਦੀਆਂ, ਹੁਣੇ ਤਾਂ ਗਿਣਾਈਆਂ ਨੇ, ਦੋ ਸੁਖਦੇਵ ਜੀ ਨੇ। ਨਿਹਾਲ ਕੌਰ ਤੱਪ ਕੇ, ਬਸ ਨੀ ਬਹੂ ਮੂੰਹ ਸੰਭਾਲ ਕੇ ਬੋਲ, ਮੈਂ ਨੀ ਇਸ ਘਰ ਵਿੱਚ ਤੈਨੂੰ ਨਾਂ ਲੈਣ ਦੇਣਾ ਆਪਣੇ ਪੁੱਤਰ ਦਾ। ਸੁਖਦੇਵ, ਮਾਂ ਜੀ ਸਰਦਾਰ ਜੀ ਮੈਂ ਵੀ ਨੀ ਕਹਾਉਣਾ। ਮਨਜੀਤ, ਚੰਗਾ ਫਿਰ ਮਾਂ ਜੀ, ਮੈਂ ਮਾਂ ਜੀ ਦਾ ਇਹ ਪੁੱਤ ਜੀ ਕਹਿ ਦਿਆ ਕਰੂੰ। ਨਿਹਾਲ ਕੌਰ, ਦੇਖ ਲੈ ਹੈ ਬੜਦੀ ਜਵਾਨ ਮੂੰਹ ਚ ਸੁਖਦੇਵ, ਪਰ ਮਾਂ ਜੀ ਹੋਰ ਕਵੇ ਹੀ ਕੀ, ਜੇ ਕੋਈ ਮੁੰਡਾ ਕੁੜੀ ਹੋਵੇ ਤਾਂ ਉਹਨਾਂ ਦਾ ਪਿਓ ਕਹਿ ਕੇ ਬੁਲਾ ਲਵੇ, ਹੁਣ ਤਾਂ ਤੇਰਾ ਪੁੱਤ ਕਹਿ ਕੇ ਬੁਲਾਉਣਾ ਪਊ। ਮਤਲਬ ਉਹਨਾਂ ਦੇ ਕੋਈ ਵੀ ਬੱਚਾ ਨਹੀਂ ਸੀ। ਠੀਕ ਹੈ, ਸੁਖਦੇਵ ਦੇ ਤਾਂ ਮਨਜੀਤ ਦੇ, ਇਹ ਵੀ ਇੱਕ ਰੀਜ਼ਨ ਸੀ ਕਿ ਜਿਹੜੀ ਉਹਦੀ ਸੱਸ ਹੈ ਉਹ ਦੂਸਰਾ ਵਿਆਹ ਕਰਨਾ ਚਾਹੁੰਦੀ ਸੀਗੀ ਕਿ ਸ਼ਾਇਦ ਉਹਨੂੰ ਘਰ ਦਾ ਵਾਰਿਸ ਹੀ ਮਿਲ ਜਾਵੇ। ਠੀਕ ਹੈ, ਨਿਹਾਲ ਕੌਰ ਗੁੱਸੇ ਨਾਲ, ਮੁੰਡਾ ਕੁੜੀ ਹੋ ਚੁੱਕੇ ਇਹਦੇ, 2.5 ਸਾਲ ਹੋਏ ਵਿਆਹ ਨੂੰ ਤੇ ਮੁੰਡਾ ਕੁੜੀ ਹੁੰਦੇ ਨੇ, ਉਹਨਾਂ ਦੇ ਵਿਆਹ ਨੂੰ ਕਿੰਨੇ ਸਾਲ ਹੋ ਗਏ ਨੇ, 2.5 ਸਾਲ ਹੋ ਗਏ ਨੇ, ਤਾਂ ਹਾਲੇ ਵੀ ਉਹਨਾਂ ਦੇ ਕੋਈ ਬੱਚਾ ਨਹੀਂ ਹੈ। ਮਨਜੀਤ, ਇਸੇ ਕਰਕੇ ਤਾਂ ਮਾਂ ਜੀ ਨੇ ਤੁਹਾਡਾ ਦੂਜੇ ਵਿਆਹ ਦਾ ਪ੍ਰਬੰਧ ਕਰ ਛੱਡਿਆ ਹੋਇਆ। ਨਿਹਾਲ ਕੌਰ, ਪ੍ਰਬੰਧ ਕੀਤਾ ਤਾਂ ਨਹੀਂ ਪਰ ਕਰਨਾ ਪਊ ਤੇਰੇ ਇਹਨਾਂ ਲੱਛਣਾਂ ਤੋਂ। ਸੁਖਦੇਵ, ਹਾਂ ਬੜੀ ਖੁਸ਼ੀ ਨਾਲ ਕਰੋ ਪ੍ਰਬੰਧ ਮਾਂ ਜੀ ਮੇਰੇ ਦੂਜੇ ਵਿਆਹ ਦਾ। ਮਨਜੀਤ, ਮੇਰੇ ਕੋਲ ਛਾਉਣੀ ਰਿਹਾ ਕਰੋ ਤੇ ਤੁਹਾਡੀ ਦੂਜੀ ਨੂੰ ਤੁਹਾਡੀ ਸੇਵਾ ਕਰਿਆ ਕਰੋ। ਹੁਣ ਸੁਖਦੇਵ ਵੀ, ਉਹ ਵੀ ਮਜ਼ਾਕੀਆ ਸੁਭਾਅ ਦਾ, ਠੀਕ ਹੈ, ਉਹ ਵੀ ਮਖੌਲੀਆ ਸੁਭਾਅ ਦਾ ਆ, ਉਹ ਵੀ ਆਪਣੀ ਮਾਂ ਨੂੰ ਕਹਿੰਦਾ ਹੈ ਕਿ ਕੋਈ ਗੱਲ ਨੀ ਤੂੰ ਮੇਰਾ ਦੂਸਰਾ ਵਿਆਹ ਕਰ ਦੇ ਤਾਂ ਮੈਂ ਇਹਨੂੰ ਆਪਣੇ ਨਾਲ ਵੀ ਲੈ ਜੂੰਗਾ। ਨਿਹਾਲ ਕੌਰ, ਕਿਉਂ ਮੇਰੀ ਸੇਵਾ ਕਿਉਂ ਕਰਿਆ ਕਰੂ ਇਹ ਸੁੱਖੀ ਸਾਂਦੀ। ਮਨਜੀਤ, ਨਹੀਂ ਜੀ, ਮਾਂ ਜੀ ਦੀ ਸੇਵਾ ਕਰਨ ਨੂੰ ਮੈਂ ਰਹੂੰ ਇੱਥੇ, ਮਾਂ ਜੀ ਨੂੰ ਮੇਰੀ ਸੇਵਾ ਬਹੁਤ ਪਸੰਦ ਆਈ ਲੱਗਦੀ ਹੈ। ਨਿਹਾਲ ਕੌਰ ਸੁਖਦੇਵ ਵੱਲ, ਵਿਆਹ ਪੁੱਤ ਮੂੰਹ ਹੱਥ ਧੋ ਤੇ ਕੱਪੜੇ ਬਦਲ, ਥੱਕਿਆ ਹੋਵੇਗਾ, ਇੰਨਾ ਕਿਹਾ ਵਿਆਹ ਵਿੱਚ ਬੀ ਦਾ ਲੇਖਾ ਪਾ ਦਿੱਤਾ। ਠੀਕ ਹੈ, ਇੰਨੀ ਕਿਹਾ ਵਿਆਹ ਵਿੱਚ ਬੀ ਦਾ ਲੇਖਾ ਪਾ ਦਿੱਤਾ, ਮਤਲਬ ਕਿ ਉਹਨੇ ਵਿਆਹ ਨੂੰ ਹੀ, ਜਿਸ ਤਰ੍ਹਾਂ ਆਪਾਂ ਕਹਿੰਦੇ ਬਹੁ ਤੇ ਬੱਬਾ, ਠੀਕ ਹੈ, ਉਹਨੇ ਹਿਸਾਬ ਪਹਿਲਾਂ ਹੀ ਉਹਨੇ ਪੂਰਾ ਕਰ ਦਿੱਤਾ ਕਿ ਮੈਂ ਮਨਜੀਤ ਨੂੰ ਆਪਣੇ ਕੋਲ ਲੈ ਜੂੰਗਾ ਤੇ ਜਿਹੜੀ ਦੂਸਰੀ ਹੈ ਉਹ ਤੁਹਾਡੀ ਸੇਵਾ ਕਰਨ ਲਈ ਤੁਹਾਡੇ ਕੋਲ ਹੀ ਰਹੇਗੀ। ਠੀਕ ਹੈ, ਮਨਜੀਤ, ਨਹੀਂ ਮਾਂ ਜੀ, ਕੜਾਹ ਵਿੱਚ ਵਿਆਹ ਦਾ ਲੇਖਾ, ਕੜਾਹ ਤਾਂ ਤਿਆਰ ਹੋ ਗਿਆ, ਵਿਆਹ ਦੀ ਦੇਖੋ। ਸੁਖਦੇਵ, ਆਓ ਮਾਂ ਜੀ ਕੋਈ ਹੋਰ ਗੱਲ ਕਰੀਏ। ਸੁਖਦੇਵ ਤੇ ਨਿਹਾਲ ਕੌਰ ਸਟੇਜ ਤੇ ਪਿੱਛੇ ਜਾਂਦੇ ਹਨ। ਮਨਜੀਤ ਉੱਚੀ, ਮੈਂ ਕਿਹਾ ਜੀ ਸੁਖਦੇਵ ਜੀ, ਕਹਾਂ ਤਾਂ ਮਾਂ ਜੀ ਗੁੱਸੇ ਹੁੰਦੇ ਨੇ, ਸਰਦਾਰ ਜੀ ਕਹਾਂ ਤੇ ਤੁਸੀਂ ਨੀ ਮੰਨਦੇ, ਮੈਂ ਹੁਣ ਕੀ ਕਰਾਂ। ਮਤਲਬ ਉਹ ਡਬਲ ਮਾਇੰਡਡ ਜੀ ਹੋਈ ਪਈ ਹੈ ਕਿ ਉਹ ਆਪਣੀ ਸੱਸ ਦੀ ਮੰਨੇ ਕਿ ਆਪਣੇ ਹਸਬੈਂਡ ਦੀ ਮੰਨੇ। ਸੁਖਦੇਵ, ਕਿਉਂ ਕੀ ਗੱਲ ਹੈ ਮਨਜੀਤ ਜੀ? ਠੀਕ ਹੈ, ਜੇ ਉਹ ਉਹਨੂੰ ਰਿਸਪੈਕਟ ਦਿੰਦੀ ਹੈ ਤੇ ਉਹ ਵੀ ਉਹਨੂੰ ਰਿਸਪੈਕਟ ਦਿੰਦਾ ਹੈ। ਮਨਜੀਤ ਜੀ ਬੋਲਦਾ ਹੈ, ਮਨਜੀਤ ਪਾਣੀ ਗਰਮ ਹੈ, ਗੁਸਲਖਾਨੇ ਵਿੱਚ ਰੱਖਾਂ ਕਿ ਬਾਹਰ ਹੀ ਪਟੜਾ ਰੱਖ ਦਿਆਂ, ਮਤਲਬ ਮੈਂ ਬਾਹਰ ਹੀ ਫੱਟੀ ਰੱਖ ਦੇਵਾਂ ਕਿ ਤੁਸੀਂ ਵਾਸ਼ਰੂਮ, ਗੁਸਲਖਾਨਾ ਮਤਲਬ ਵਾਸ਼ਰੂਮ ਦੇ ਵਿੱਚ ਜਾ ਕੇ ਤੁਸੀਂ ਨਹਾਓਗੇ। ਸੁਖਦੇਵ, ਅੰਦਰੋਂ ਬਾਹਰ ਆਉਂਦਾ ਹੋਇਆ ਗੁਸਲਖਾਨੇ ਵਿੱਚ ਰੱਖੋ। ਇੱਥੋਂ ਇੱਕ ਹੋਰ ਪੁਆਇੰਟ ਨਿਕਲ ਰਿਹਾ ਹੈ, ਠੀਕ ਹੈ, ਮਨਜੀਤ ਦੇ ਪਾਤਰ ਚਿਤਰਨ ਦਾ, ਕਿ ਉਹ ਆਪਣੇ ਪਤੀ ਦੀ ਸੇਵਾ ਕਰਨ ਵਾਲੀ ਹੈ। ਠੀਕ ਹੈ, ਮਨਜੀਤ ਜਾਓ ਤੁਸੀਂ ਚੌਂਕੇ ਵਿੱਚ ਇੱਕ ਮਿੰਟ ਖੜੇ ਹੋਵੋ, ਮੈਂ ਪਾਣੀ ਰੱਖਾਂ ਵਾਂ।
ਮਨਜੀਤ ਪਾਣੀ ਦੀ ਬਾਲਟੀ ਚੁੱਕ ਕੇ ਸਟੇਜ ਪਿੱਛੇ ਜਾਂਦੀ ਹੈ। ਸੁਖਦੇਵ, ਮਾਂ ਜੀ ਅੱਜ ਰਸੋਈ ਵਿੱਚੋਂ ਬੜੀਆਂ ਖੁਸ਼ਬੂਆਂ ਆਉਂਦੀਆਂ ਨੇ। ਨਿਹਾਲ ਕੌਰ ਬਾਹਰ ਆਉਂਦੀ ਹੋਈ, ਕਿਉਂ ਨਾ ਆਉਣ ਖੁਸ਼ਬੂਆਂ ਪੁੱਤ, ਸਾਨੂੰ ਤਾਂ ਚੰਦ ਚੜ੍ਹ ਗਿਆ ਤੇਰੇ ਆਏ ਤੇ। ਮਤਲਬ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ ਕਿ ਤੂੰ ਇੰਨੇ ਦਿਨਾਂ ਬਾਅਦ ਤੂੰ ਸਾਡੇ ਘਰ ਆਇਆ ਹੈ। ਸੁਖਦੇਵ, ਦਿਨੇ ਹੀ ਚੰਦ ਚੜ੍ਹ ਗਿਆ ਮਾਂ ਜੀ? ਨਿਹਾਲ ਕੌਰ, ਆਹੋ ਦਿਨੇ ਹੀ, ਤੁਹਾਡੇ ਨੀ ਬਾਰੇ ਆ ਹੁੰਦਾ ਗੱਲਾਂ ਵਿੱਚ, ਤੀਵੀਂ ਖਸਮ ਦੇ। ਸੁਖਦੇਵ, ਤੇ ਜੋ ਦੋ ਤੀਵੀਆਂ ਹੋ ਗਈਆਂ ਫਿਰ? ਮਤਲਬ ਉਹ ਕਹਿੰਦੀ ਹੈ ਕਿ ਮੈਂ ਜੇ ਤੇਰੇ ਨਾਲ ਮਜ਼ਾਕ ਕੀਤਾ ਤਾਂ ਤੁਹਾਡੇ ਹਸਬੈਂਡ ਵਾਈਫ 'ਚ ਮਜ਼ਾਕ ਨਹੀਂ ਹੁੰਦਾ? ਫਿਰ ਅੱਗੋਂ ਦੀ ਉਹ ਵੀ ਮਜ਼ਾਕ ਕਰਦਾ ਹੋਇਆ ਕਹਿੰਦਾ ਜੇ ਦੋ ਆ ਗਈਆਂ ਤੇ ਫਿਰ ਕੀ ਹੋਏਗਾ, ਫਿਰ ਮਜ਼ਾਕ ਕਿੱਦਾਂ ਦਾ ਬਣੇਗਾ। ਮਨਜੀਤ ਬਾਹਰ ਆਉਂਦੀ ਹੋਈ, ਚਲੋ ਜੀ ਤੁਸੀਂ ਨਾ ਲਓ, ਜਲਦੀ ਜਲਦੀ ਰੋਟੀ ਤਿਆਰ ਹੋਏ। ਨਿਹਾਲ ਕੌਰ ਨੂੰ ਕਹਿੰਦੀ ਹੈ, ਕਿਉਂ ਮਾਂ ਜੀ, ਆਟਾ ਬਹੁਤਾ ਤਾਂ ਨਹੀਂ? ਠੀਕ ਕੁਰਲਾਉਂਦਾ ਸੀ ਕਾਉਂ ਕਿ ਨਹੀਂ? ਹੁਣ ਤੁਸੀਂ ਚਰਖਾ ਚੁੱਕ ਦਿਓ, ਰਸੋਈ ਵੱਲ ਜ਼ਰਾ ਧਿਆਨ ਦਿਓ, ਮੈਂ ਤੁਹਾਡੇ ਪੁੱਤ ਦਾ ਗੁਸਲ ਕਰ ਦੇਵਾਂ। ਮਤਲਬ ਕਿ ਮੈਂ ਉਹਦੇ ਨਹਾਉਣ ਦੇ ਲਈ ਸਭ ਕੁਛ ਰੈਡੀ ਕਰਕੇ ਆਵਾਂ। ਸੁਖਦੇਵ, ਮਨਜੀਤ ਜੀ ਕਰੋ ਕੰਮ ਤੁਸੀਂ, ਮੈਂ ਕਰ ਲੂੰ ਗੁਸਲ ਆਪੇ। ਬਾਪੂ ਜੀ ਖੇਤੋਂ ਕਦੋਂ ਕੁ ਆਉਣਗੇ? ਮਨਜੀਤ, ਆਉਣ ਵਾਲੇ ਹੀ ਨੇ, ਉਹਨੂੰ ਤਾਂ ਤੁਹਾਡੇ ਆਉਣ ਦੀ ਉਡੀਕ ਅੱਜ ਹੈਗੀ ਹੈ। ਹੁਣ ਉਹਦਾ ਬਾਪੂ ਕਿੱਥੇ ਗਿਆ ਹੁੰਦਾ? ਖੇਤਾਂ ਵਿੱਚ ਗਿਆ ਹੁੰਦਾ। ਠੀਕ ਹੈ ਸੁਖਦੇਵ, ਚੰਗਾ ਮੈਂ ਨਾ ਕਿ ਆਪ ਹੀ ਜਾ ਮਿਲੂ ਖੇਤ ਵਿੱਚ, ਜੇ ਉਹ ਨਾ ਆਏ ਰੋਟੀ ਵੀ ਮੈਂ ਹੀ ਲੈ ਜਾਊਂ ਉਹਨਾਂ ਦੀ। ਸਟੇਜ ਪਿੱਛੋਂ ਗੁਸਲਖਾਨੇ ਵਿੱਚ ਚਲਾ ਜਾਂਦਾ ਹੈ। ਨਿਹਾਲ ਕੌਰ, ਆਓ ਹੁਣ ਨੱਠੀ ਜਾਈ ਖੇਤ ਨੂੰ, ਸਾਡੇ ਕੋਲ ਨਾ ਬੈਠਿਓ ਭੋਰਾ ਜੀ। ਉਹ ਹੁਣ ਕੀ ਕਹਿੰਦੇ ਹਨ ਕਿ ਨਿਹਾਲ ਕੌਰ ਕੀ ਕਹਿੰਦੀ ਹੈ ਆਪਣੇ ਪੁੱਤਰ ਨੂੰ ਕਿ ਤੂੰ ਹੁਣ ਆਪਣੇ ਪਿਤਾ ਨੂੰ ਮਿਲਣ ਖੇਤ ਵਿੱਚ ਚਲ ਜਾਵੀਂ ਤੇ ਸਾਡੇ ਕੋਲ ਥੋੜੀ ਦੇਰ ਵੀ ਨਾ ਬੈਠੀ। ਠੀਕ ਹੈ, ਇੱਥੋਂ ਤੱਕ ਹੀ ਕਰਦੇ ਹਾਂ, ਬਾਕੀ ਆਪਾਂ ਕੱਲ੍ਹ ਰੀਡ ਕਰਾਂਗੇ। ਓਕੇ।